ਦੀਆਂ ਬਦਮਾਸ਼ਾ ਮੌਤ ਦੇ ਰਸੇ ਤੇ ਮੌਤ ਬਣ ਕੇ ਬਾਹਰ ਗਏ। ਓ ਕਿੱਥੇ ਐ ਤੇਰੀਆਂ ਬਾਹਾਂ ਤੇ ਕਿੱਥੇ ਐ ਤੇਰੇ ਫਰੰਗੀਆਂ ਦੀ ਪਹੁੰਚ। ਓ ਕੱਲਾ ਆਪਣੀਆਂ ਬੰਦੂਕੜੀਆਂ ਤੇ ਵੇਖ ਤਾਕਤ ਉਹਨਾਂ ਵਿੱਚ ਜ਼ਿਆਦਾ ਜਾਂ ਜੱਟ ਦੀ ਹਿੱਕ ਵਿੱਚ ਹੈ। ਸ਼ੇਰ ਦੇ ਮੂੰਹ ਵਿੱਚ ਰੱਖ ਪਾਈ ਚੁੱਕਿਆ ਤਾਂ ਸਮਝ ਲੈ ਤੇਰੇ ਸਾਹਾਂ ਦੀ ਡੋਰ ਮੁੱਕਣ ਵਾਲੀ ਆ। ਓਏ ਬਾਹਰ ਤਾਂ ਨਿਕਲ ਕੇ ਅੰਦਰ ਹੀ ਕੁੱਤੇ ਵਾਂਗੂ ਭੌਂਕੀ ਜਾਏਗਾ। ਕਿਉਂ ਰਿਹਾ ਓਏ ਅਜੇ ਵੀ ਵੇਰ ਆਈ ਹੈ। ਓਏ ਜਾ ਸਿਰ ਚੁਕਾ ਕੇ ਚਲਿਆ ਜਾ ਜਾ ਨਹੀਂ ਤੇ। ਓਏ ਡੋਗਰੀ ਦੀ ਕੁੱਚਰ ਚੋਂ ਸਿਰ ਚੁੱਕ ਕੇ ਸਾਹਮਣੇ ਤਾਂ ਤੇਰੀ ਖੜੇ ਖੜੋਤੇ ਦੀ ਨਬਜ ਨਾ ਰੁਕ ਗਈ ਤਾਂ ਜੱਟ ਨੂੰ ਜਾਣ ਮਾਰ ਨਾਖੀ। ਓ ਜਦੋਂ ਕਿੱਦੜ ਦੀ ਮੌਤ ਆਉਂਦੀ ਹੈ ਤਾਂ ਪਿੰਡ ਵੱਲ ਭੱਜਦਾ ਤੇ ਜੇ ਹੁਣਿਆ ਤੂੰ ਵੀ ਹੁਣ ਠੀਕ ਜਗ੍ਹਾ ਤੇ ਪਹੁੰਚ ਗਿਆ। ਓਏ ਖੁਦਾ ਦਾ ਵਾਸਤਾ ਮਾਰ ਨਾ ਚਾਹੀਓ ਜੇ ਉਹਦੇ ਸਿਰ ਤੇ ਮੌਤ ਸਵਾਰ ਹੈ। ਅਜੇ ਵੀ ਇਹਨੂੰ ਹੋਣੀ ਨੂੰ ਟਾਲ ਲਵੋ ਮੈਂ ਤੁਹਾਡੇ ਪੈਰ। ਓਏ ਰੰਨਾ ਵਾਲੇ ਖੇਖਣ ਲੱਗ ਕੇ ਡੋਗਰੀ ਹੈ ਦੁਸ਼ਮਣ ਕਰੇ ਆ ਕੇ ਫੜਕਾ ਮਾਰੇ ਤੇ ਡੋਗਰ ਅੰਦਰ ਲੁਕ ਜਾਵੇ। ਇਹ ਨਹੀਂ ਹੋ ਸਕਦਾ। ਕੱਲ ਦਾ ਚੜ੍ਹਦਾ ਸੂਰਜ ਹੁਣ ਚਿਰੋਣਾ ਦੇਖੇਗਾ ਜਾਂ ਮੈਂ ਦੇਖਾਂਗਾ ਹਰ ਚੱਪ ਚ। ਮੈਂ ਕਹਿੰਦੀ ਰੁਕ ਜਾਓ ਖੁਦਾ ਦੇ ਵਾਸਤੇ ਰੁਕ ਜਾਓ। ਲੈ ਓਏ ਡੋਗਰ ਦੀ ਛਾਤੀ ਤੇਰੇ ਸਾਹਮਣੇ ਹੈ ਚਲਾ ਗੋਲੀ। ਓਏ ਜੱਟ ਨਿਉਂਦਾ ਪਾਉ ਨਹੀਂ ਪਾਚੀ ਮੋੜਨਾ ਹੈ ਡੋਗਰਾ। ਲੈ ਕਰ ਕਿਤਨੇ ਵਾਰ ਕਰਨ ਦੀ ਤੇਰੀ ਹਸਰਤ ਚਿੱਤ ਚ ਨਾ ਰਹਿ ਜਾਵੇ ਤੇ ਆ ਲੈ ਫੇਰ। ਓਏ ਯਾਰ ਮਾਰ ਕਰਨ ਵਾਲਾ ਯਾਰ ਮਾਰ ਹੀ ਕਰ ਸਕਦਾ ਵਾਰ ਨਹੀਂ ਕਰ ਮੇਰੇ ਸਾਹ।